हाँ जी सारा कुछ हो चुका है डन ना, तो गड्डी मेरे मूहरे खड़ी है, थोनों हले नहीं दिखा सकते, पहला सारा कुछ लवा लिए, एक दो एक्सेसरी लगनी है वो लवा लिए। कि लग रही गड्डी सोहनी लग रही है, कैट है थोनों ही बताइए, कंग्रेचुलेशन दीप। चलो हूँ गड्डी ना देखिए, इस तो पहले आप अंदर चलते हैं, चलो इधर नू इधर नू। हाँ जी तैयार वैर हो खड़े हैं। थंबनेल ते देख ही लिया होना, पर फिर भी व्लॉग पूरा देखना, ठीक है जी। टाइम हो गया 11:15 का, सलाह सी 10 बजे जान दी, पर 11:15 फिर भी हो गए क्योंकि काफी लेट हो जाने आपां, ते बस चलिए आपां हुण क्योंकि ज्यादा लेट हो गए, यह आन के बाद च मैं ते दीप जावांगे पहला। चलिए दीप पापा आ जाओ, ठीक है छेती आए थोड़ा जहा। चलो आप चलते हैं, अज जी मैं गल कही थी भी 4-5 दिन तक अपने वास्ते एक स्पैशल दिन आना, वो छेती आ गया, तो चलो हम चलते हैं। मेरे तो सच्ची वेट नहीं हो रही, बहुत ज़्यादा काली है मैनू, तो वैसे भी काली होगी, शोरूम से मैं 2 बार फोन आ चुका। चलो चलते हैं उत्थे जाके मिलते हैं हूँ। हाँ जी तुम सारा ने सही गैस किया, आप आए हैं मारुति सुजुकी के शोरूम, हूँ गड्डी कड़ी है ये थोड़ा एंड देखिए, मतलब एंड नहीं मतलब बिच ही पता लग जूगा। चलो चलते अंदर। आ गए आ गए आ गए अपने वाले आ गए, आ जाओ दीप दे चेहरे ते भी एक अलग ही खुशी है क्योंकि दीप नू भी पता है कि जो असीं शूट करदे हुंदे उदों भी सानू थोड़ा जिहा दिक्कतां दा सामना करना पैंदा है ना दीप। सारी फॉर्मेलिटीज हो चुकी ने, बस वेटिंग चल रही है। सारे जने ने तोतली बहू ने बहुत ज्यादा प्यार दिता, मैं कमेंट्स पढ़ ली, एक्चुअली तो बहुत दिल खुश होया पढ़ के, पूरे रौला पैरा थोड़ा आवाज घट होगी पर चलो मिलते हैं। हाँ जी मम्मी हुणी आ गए ने, ये गए सी घरे, मम्मी ते पापा घरे गए सी क्योंकि कुछ डॉक्यूमेंट्स रह गए सी तो गए सी। वेट वेटिंग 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 जो कि नहीं हो रही, की नहीं हो रही वेटिंग, हां वेट हो नहीं रहा हड्डा तो क्यों। हाँ जी सारा कुछ हो चुका है डन ना, तो गड्डी मेरे मूहरे खड़ी है, थोनों हले नहीं दिखा सकते, पहला सारा कुछ लवा लिए, एक दो एक्सेसरी लगनी है वो लवा लिए। कि लग रही गड्डी सोहनी लग रही है, कैट कैट है थोनों ही बताइए, कंग्रेचुलेशन दीप। चलो हूँ गड्डी ना देखिए, इस तो पहले आप अंदर चलते हैं, चलो इधर नू इधर नू। हाँ जी करता परस बेला बेला जा परस जमी हौला करता जमी एन आप डाउन पेमेंट करती है, तो बस हूँ गड्डी का इंतजार कर लीजा, देखते हैं कितना टाइम लगता है ना। मी दीप ने सवेर की रोटी नहीं खाई, इन्ना इन्ना चाह चढ़िया गड्डी का, कहना गड्डी च बैठ के आलू के परौंठे खाने ने।
ਤਾਈ ਆਪਾਂ ਨਵੀਂ ਹੁਣ ਤੁਸੀਂ ਗੱਡੀ ਪੁੱਛ ਰਹੇ ਹੋ ਨਾ ਕਿਹੜੀ ਹੈ ਗੱਡੀ ਤੁਹਾਨੂੰ ਥੋੜਾ ਜਿਹਾ ਟਾਈਮ ਹੋਰ ਰੁਕੋ ਜੇ ਇੰਨਾ ਵਲੌਗ ਦੇਖਿਆ ਤਾਂ ਅੱਗੇ ਵੀ ਦੇਖ ਲਓ ਐਂਡ ਤੱਕ ਦੇਖਿਓ ਥੋੜਾ ਜਿਹਾ ਟਾਈਮ ਗੱਡੀ ਦੱਸਾਂਗੇ ਤੁਹਾਨੂੰ ਠੀਕ ਆ ਹਾਂ ਦੱਸਾਂਗੇ ਨਹੀਂ ਐਕਚੁਅਲੀ ਦਿਖਾਵਾਂਗੇ ਗੱਡੀ ਨਾਲੇ ਘੁੰਮਾਂਗੇ ਨਾਲੇ ਘੁੰਮਾਂਗੇ ਨਾਲੇ ਘੁਮਾਵਾਂਗੇ ਚਲੋ थक गए ग्यारह बजे बैठे बेचारे कदों जावे घरे गड्डी असीं देख ली है एक्सेसरी लग गई है बस वेट हो रहा हूँ पता नहीं कदी वेट हो रही है पर हो रही है बाकी गड्डी रेडी है एक्सेसरी ओके आ जाना चेक करके आए हूँ असं पापा फोन चला रहे संदीप चलो चलो नहीं नहीं चलो हाँ जी चाबी मिल गई है ठीक है वड्डी चाबी दे रहे सी मैं नहीं आई चाबी लैनी आप गड्डी दिखा दे एक बारी तुहानू पहला सब तो पहली लुक आ रहा अपना जहाज कमेंट करके दस दो किवें दी लग रही है बाकी मैं सिनेमैटिक शॉट्स ला दूंगा उरे ਬਾਈ ਸਾਫ ਕਰ ਰਿਹਾ ਗੱਡੀ ਤੇ ਆ ਰਹੀ ਚਾਬੀ ਆਪਣੇ ਕੋਲ ਸਵੇਰ ਦੇ ਬੈਠੇ ਆ 11 ਵਜੇ ਤੇ ਬੈਠੇ ਆ ਉਰੇ ਸਾਡੀ ਸਾਰੀ ਫੈਮਿਲੀ ਨੂੰ ਸਾਨੂੰ ਤਾਂ ਹੈ ਹੀ ਬਟ ਤੁਹਾਨੂੰ ਸਾਰਿਆਂ ਨੂੰ ਵੀ ਕੰਗ੍ਰੈਚੁਲੇਸ਼ਨਸ ਬਹੁਤ ਸਾਰਾ ਮਤਲਬ ਫਾਈਨਲੀ ਜਿਸ ਚੀਜ਼ ਦੀ ਵੇਟ ਸੀ ਉਹ ਫਾਈਨਲੀ ਉਹ ਚੀਜ਼ ਸਾਡੇ ਹੁਣ ਸਾਹਮਣੇ ਆ ਤੇ ਬਹੁਤ ਜ਼ਿਆਦਾ ਐਕਸਾਈਟਿਡ ਆ ਸੀ ਬਾਕੀ ਉਰੇ ਕਾਫੀ ਰੌਲਾ ਘਰੇ ਆ ਗੱਲ ਕਰਾਂਗੇ ਬਾਕੀ ਹੁਣ ਅਸੀਂ ਚੱਲੇ ਆ ਪਹਿਲਾਂ ਦੁਖਨਿਵਾਰ ਸਾਹਿਬ ਤੇ ਉੱਥੇ ਮੱਥਾ ਟੇਕ ਕੇ ਫਿਰ ਆਪਾਂ ਜਾਵਾਂਗੇ ਕਾਲੀ ਮਾਤਾ ਮੰਦਿਰ ਤੇ ਚਲੋ ਹੁਣ ਆਪਾਂ ਉਹਨੂੰ ਚੱਲਦੇ ਹਾਂ ਬਾਕੀ ਤੁਸੀਂ ਦੇਖੋ ਸਾਡਾ ਇੱਕ ਨਵਾਂ ਫੈਮਿਲੀ ਮੈਂਬਰ ਪਹਿਲੀ ਵਾਰ ਆਪਾਂ ਗੱਡੀ 'ਚ ਬਹਿ ਜਾਈਏ ਠੀਕ ਆ ਮਤਲਬ ਪਹਿਲੀ ਵਾਰ ਤਾਂ ਨਹੀਂ ਪਰ ਅਸੀਂ ਚੈੱਕ ਕੀਤੀ ਸੀ ਗੱਡੀ ਡਿਲੀਵਰੀ ਇੰਸਪੈਕਸ਼ਨ ਹੁੰਦੀ ਜਿਹੜੀ ਉਹ ਕੀਤੀ ਸੀ ਉਦੋਂ ਅਸੀਂ ਬੈਠੇ ਸੀ ਪਰ ਜਦੋਂ ਪਰਸਨਲੀ ਆਪਣੀ ਗੱਡੀ ਕਹਿ ਸਕਦੇ ਹਾਂ ਓਨਡ ਗੱਡੀ ਕਹਿ ਸਕਦੇ ਹਾਂ ਹੁਣ ਬੈਠੇ ਹਾਂ ਹਾਂਜੀ ਆਪਾਂ ਮੱਥਾ ਟੇਕ ਲਿਆ ਗੁਰਦੁਆਰਾ ਸਾਹਿਬ ਅਤੇ ਲੰਗਰ ਵੀ ਛਕ ਲਿਆ ਹੁਣ ਆਪਾਂ ਚੱਲੇ ਹਾਂ ਮੰਦਰ ਕਾਲੀ ਮਾਤਾ ਮੰਦਰ ਅਤੇ ਚਲੋ ਉੱਥੇ ਜਾ ਕੇ ਮਿਲਦੇ ਹਾਂ ਹੁਣ ਪਹਿਲਾਂ ਪਾਰਕਿੰਗ ਚੱਲੇ ਹਾਂ ਗੱਡੀ 'ਚ ਗੱਡੀ ਤੱਕ ਫਿਰ ਮਿਲਦੇ ਹਾਂ ਆਪਾਂ ਆਏ ਜੀ ਮੱਥਾ ਟੇਕਣ ਹੁਣ ਮੰਦਰ 'ਚ ਅਤੇ ਭੀੜ ਠੀਕ ਠਾਕ ਇੰਨੀ ਖਾਸ ਭੀੜ ਹੈ ਨਹੀਂ ਮਾਤਾ ਦੇ ਮੰਦਰ ਤੋਂ ਅੰਦਰੋਂ ਹਾਰ ਮਿਲਿਆ ਗੱਡੀ ਤੇ ਪਾਉਣ ਲਈ ਹਾਂਜੀ ਤੇ ਚਲੋ ਹੁਣ ਆਪਾਂ ਡਾਇਰੈਕਟ ਆਪਾਂ ਮੱਥਾ ਟੇਕ ਲਿਆ ਬਾਬਾ ਜੀ ਕੋਲ ਵੀ ਟੇਕ ਲਿਆ ਮਾਤਾ ਜੀ ਕੋਲ ਵੀ ਟੇਕ ਲਿਆ ਔਰ ਹੁਣ ਚੱਲਦੇ ਹਾਂ ਆਪਾਂ ਡਾਇਰੈਕਟ ਘਰੇ ਚਲੋ
हां जी चली करे हां जी हां जी चलो जय माता दी जय माता दी जयकारा काली माता दा बोल सच्चे दरबार की जय चलो आपा चलदे हुन करे घरे जाके मिलदे हां हुन फिर करदे हां गल्ला बात अज गल्ला बात बहुत घट होईयां ने अज खुल के करांगे गल्ला बात चलो मिलदे हां हां जी आपा घरे पहुंच चुके हां ते हुन मम्मी तेल चोणगे ਤੁਸੀਂ ਦੇਖ ਸਕਦੇ ਹੋ ਮੰਮਾ ਚਾਰੋਂ ਟਾਇਰਾਂ ਤੇ ਮਾਂ ਨੇ ਤੇਲ ਚੋਇਆ ਤੁਸੀਂ ਹੁਣ ਜੋਤ ਸ਼ਗਨ ਵੀ ਲਓਗੇ ਜੋਤ ਸ਼ੀਸ਼ਾ ਨੀਚੇ ਕਰੋ ਮੰਮਾ ਨੂੰ ਸ਼ਗਨ ਵੀ ਦੋ ਜੋਤ ਮੰਮਾ ਨੇ ਤੇਲ ਚੋਇਆ ਚੱਲ ਨਹੀਂ ਮੰਮਾ ਥੋੜਾ ਹੀ ਹਾਂਜੀ ਤੇ ਆਪਾਂ ਹੁਣ ਘਰੇ ਆ ਚੁੱਕੇ ਜਿਵੇਂ ਤੁਹਾਨੂੰ ਦੱਸਿਆ ਸੀ ਮੈਂ ਪਰ ਇਹ ਟਾਈਮ ਹੋ ਰਿਹਾ ਹੁਣ 9:30 ਦਾ ਤੇ ਅਸੀਂ ਇੰਨੇ ਟਾਈਮ 'ਚ ਕੀ ਕੀਤਾ ਤੁਹਾਨੂੰ ਪਤਾ ਹੈ ਫੈਮਿਲੀ ਨਾਲ ਐਕਚੁਲੀ ਇਹ ਮੇਰੀ ਕਮਾਈ ਦੀ ਪਹਿਲੀ ਚੀਜ਼ ਹੈ ਮਤਲਬ ਮੇਰੀ ਕਮਾਈ ਦੀ ਖੁਦ ਦੀ ਪੂਰੀ ਕਮਾਈ ਦੀ ਮਤਲਬ ਜਿੰਨਾ ਵੀ ਮੈਂ ਕਮਾਇਆ ਸੀ ਸਾਰਾ ਮੈਂ ਲਾਤਾ ਠੀਕ ਆ ਅਤੇ ਉਹ ਕਰਕੇ ਉਹਦੇ ਕਰਕੇ ਹੈਪੀ ਮਤਲਬ ਖੁਸ਼ੀ ਬਹੁਤ ਸੀ ਮੇਰੇ ਕੋਲ ਅੱਜ ਵਰਡ ਨਹੀਂ ਲੱਭ ਰਹੇ ਮੈਨੂੰ ਅੱਗੇ ਮੈਂ ਇੰਨਾ ਬੋਲਦਾ ਪਰ ਅੱਜ ਬੋਲਣ ਲਈ ਵਰਡ ਨਹੀਂ ਹੈ ਕਿਉਂਕਿ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਅਤੇ ਅੱਜ ਅਸੀਂ ਗਏ ਸੀ 11 ਵਜੇ ਆਏ ਹਾਂ 6:30 ਵਜੇ ਠੀਕ ਆ ਉਹ ਇੰਨੇ ਟਾਈਮ 'ਚ ਕੀ ਕੀਤਾ ਤੁਹਾਨੂੰ ਪਤਾ ਹੈ ਕਾਰ ਦੀ ਪਹਿਲਾਂ ਫੋਰਮੈਲਿਟੀਜ਼ ਹੋਈਆਂ ਠੀਕ ਹੈ ਸਾਰਾ ਕੁਛ ਹੋਇਆ ਉਸ ਤੋਂ ਅਸੀਂ ਗੁਰਦੁਆਰੇ ਗਏ ਫਿਰ ਮੰਦਰ ਗਏ ਮੱਥਾ ਟੇਕਣ ਦੇ ਪ੍ਰੀਤ ਮੇਰੇ ਸਾਹਮਣੇ ਹੈ ਕਿਚਨ 'ਚ ਉਹ ਜਿਬਾ ਕੱਢ ਰਹੀ ਹੈ ਅਤੇ ਮੈਨੂੰ ਹਸਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਰ ਮੈਂ ਹੱਸੂੰਗਾ ਹੀ ਇੰਨਾ ਅੱਜ ਕਿਉਂਕਿ ਮੈਂ ਖੁਸ਼ ਹਾਂ ਇੰਨਾ ਅਤੇ ਬਸ ਇਹ ਹੈਗੀ ਬਰੈਜ਼ਾ ਤੁਸੀਂ ਪਤਾ ਲੱਗ ਗਿਆ ਹੁਣ ਜ਼ਿਆਦਾਤਰ ਹੈ ਨਾ ਬਾਹਰ ਕਾਫੀ ਰੌਲਾ ਪੈਣ ਲੱਗ ਗਿਆ ਸੀ ਤਾਂ ਮੈਂ ਚੁੱਪ ਕਰ ਗਿਆ ਸੀਗਾ ਅਤੇ ਮੈਂ ਪਹਿਲਾਂ ਬਹੁਤ ਸੋਚ ਕੇ ਰੱਖਿਆ ਹੋਇਆ ਸੀ ਮੈਂ ਇਹ ਬੋਲੂੰਗਾ ਮੈਂ ਇਹ ਬੋਲੂੰਗਾ ਮੈਂ ਇਹ ਗੱਲ ਕਰੂੰਗਾ ਆਪਣੀ ਆਡੀਅੰਸ ਨਾਲ ਪਰ ਹੁਣ ਜਦੋਂ ਮੈਂ ਵਲੌਗ ਬਣਾਉਣ ਲੱਗਿਆ ਮੇਰੇ ਕੋਲ ਵਰਡਸ ਨਹੀਂ ਹੈਗੇ ਮੈਨੂੰ ਸੋਝ ਨਹੀਂ ਰਿਹਾ ਮੈਂ ਕੀ ਬੋਲਾਂ ਅਤੇ ਪ੍ਰੀਤ ਹੁਣ ਵਲੌਗ 'ਚ ਆ ਨਹੀਂ ਸਕਦੇ ਕਿ ਉਹ ਕਰ ਰਹੀ ਹੈ ਘਰ ਦੇ ਕੰਮ ਮੰਮੀ ਵੀ ਨਹੀਂ ਆ ਸਕਦੇ ਮੰਮੀ ਵੀ ਘਰ ਦੇ ਕੰਮ ਕਰ ਰਹੇ ਨੇ ਮੰਮੀ ਮੇਰੇ ਨਾਲ ਸਬਜ਼ੀ ਬਣਾ ਰਹੇ ਤਾਂ ਪ੍ਰੀਤ ਰੋਟੀ ਬਣਾ ਰਹੀ ਹੈ ਅਤੇ ਆ ਰਹੀ ਹੈ ਪ੍ਰੀਤ ਨਹੀਂ ਆ ਰਹੀ ਇਹ ਆਪਾਂ ਲਿੱਤੀ ਹੈ 21 ਨੰਬਰ ਫਾਟਕ ਕੋਲ ਮਰੂਤੀ ਸਜ਼ੂਕੀ ਦਾ ਸ਼ੋਰੂਮ ਹੈ ਐਰੀਨਾ ਠੀਕ ਹੈ ਹੀਰਾ ਆਟੋਮੋਬਾਈਲਸ ਨਾਮ ਹੈ ਉੱਥੋਂ ਲਿੱਤੀ ਆ ਅਤੇ ਮੇਰਾ ਸੁਪਨਾ ਹੁੰਦਾ ਸੀ ਮੈਂ ਗੱਡੀ ਲਊਂਗਾ ਆਪਣੀ ਕਮਾਈ ਨਾਲ ਪਹਿਲਾਂ ਮੈਨੂੰ ਸੀਗਾ ਵੀ ਯਾਰ ਛੋਟ ਚੱਲ ਵੀ ਸਵਿਫਟ ਲੈ ਲਾਂਗੇ ਸਵਿਫਟ ਦਾ ਗਵਲਾ ਮਾਡਲ ਜਾਂ ਫਿਰ ਬੇਸ ਮਾਡਲ ਲੈ ਲਾਂਗੇ ਵੀ ਕਿਉਂਕਿ ਇੰਨੀ ਕੀ ਹੁੰਦੀ ਸੀ ਹੈ ਨਾ ਤੁਹਾਨੂੰ ਪਤਾ ਹੈ ਜਿਹੜੇ ਆਪਣੇ ਹਾਂ ਇਹ ਗੱਲ ਹੈ ਵੀ ਕਦੇ ਖਾਣ ਪਾਣ 'ਚ ਕੋਈ ਉਹ ਨਹੀਂ ਕੀਤੀ ਕੰਜੂਸੀ ਪਰ ਆਪਾਂ ਨੋਰਮਲ ਹਾਂ ਜਿਵੇਂ ਤੁਸੀਂ ਉਵੇਂ ਅਸੀਂ ਹਾਂ ਅਤੇ ਪਰ ਤੁਸੀਂ ਆਪਾਂ ਨੂੰ ਯੂਟਿਊਬ 'ਤੇ ਪਿਆਰ ਹੀ ਇੰਨਾ ਦਿੱਤਾ ਠੀਕ ਆ ਪਹਿਲੇ ਚੈਨਲ 'ਤੇ ਦੂਜੇ ਚੈਨਲ 'ਤੇ ਤਾਂ ਮੈਂ ਇੰਨੇ ਜੋਗਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਥੈਂਕ ਯੂ ਸਾਰਿਆਂ ਦਾ ਜਿੰਨਾ ਜਿੰਨੇ ਵੀ ਆਪਣੇ ਵਲੋਗ ਅਤੇ ਵੀਡੀਓਜ਼ ਦੇਖਦੇ ਨੇ ਉਹਨਾਂ ਦਾ ਸੱਚੇ ਦਿਲੋਂ ਥੈਂਕ ਯੂ ਮੈਂ ਅੱਜ ਦੇ ਵਲੋਗ 'ਚ ਇਹ ਕਹਿ ਨਹੀਂ ਸਕਿਆ ਕਿਉਂਕਿ ਕਾਫੀ ਜ਼ਿਆਦਾ ਨਾ ਬਿਜ਼ੀ ਚੱਲ ਰਹੇ ਸੀਗੇ ਤੁਹਾਡੇ ਨਾਲ ਗੱਲ ਕਰਨ ਦਾ ਵੀ ਟਾਈਮ ਨਹੀਂ ਮਿਲ ਰਿਹਾ ਅੱਜ ਸ਼ੋਰਟਸ ਜ਼ਿਆਦਾ ਸੀਗੇ ਗੱਲਾਂ ਘੱਟ ਸੀਗੀਆਂ ਅਤੇ ਉਸ ਕਰਕੇ ਮੈਂ ਕਹਿ ਨਹੀਂ ਸਕਿਆ ਪਰ ਹੁਣ ਕਹਿ ਰਿਹਾ ਮੈਂ ਬਹੁਤ ਜ਼ਿਆਦਾ ਥੈਂਕ ਯੂ ਬਸ ਹੁਣ ਕੱਲ੍ਹ ਅਸੀਂ ਜਾਣਾ ਹੈ ਅੰਮ੍ਰਿਤਸਰ ਸਾਹਿਬ ਕਿਉਂਕਿ ਮੱਥਾ ਟੇਕਣਾ ਮੈਂ ਕਿਹਾ ਸੀਗਾ ਵੀ ਜਿਸ ਟਾਈਮ ਵੀ ਮੈਂ ਗੱਡੀ ਲਊਂਗਾ ਨਾ ਪਹਿਲੇ ਦਿਨ ਜਾਂ ਫਿਰ ਜਿਸ ਦਿਨ ਗੱਡੀ ਲਊਂਗਾ ਉਸ ਦਿਨ ਜਾਂ ਫਿਰ ਜੇ ਲੇਟ ਹੋ ਗਏ ਤਾਂ ਅਗਲੇ ਦਿਨ ਇਹ ਮੈਂ ਮੂੰਹੋਂ ਕੱਢਿਆ ਹੋਇਆ ਸੀ ਅਤੇ ਉਹੀ ਬਸ ਅੱਜ ਲੇਟ ਹੋ ਗਏ ਪਰ ਅੱਜ ਅਸੀਂ ਦੁਖਨਿਵਾਰਨ ਸਾਹਿਬ ਅਤੇ ਕਾਲੀ ਮਾਤਾ ਮੰਦਿਰ ਜਾ ਆਏ ਸੀ ਅਤੇ ਕੱਲ੍ਹ ਜਾਣਾ ਸੀ ਅੰਮ੍ਰਿਤਸਰ ਮਤਲਬ ਅੱਜ ਤੁਹਾਨੂੰ ਮਿਲਿਆ ਗੱਡੀ ਦਾ ਵਲੋਗ ਕੱਲ੍ਹ ਮਿਲੂਗਾ ਤੁਹਾਨੂੰ ਅੰਮ੍ਰਿਤਸਰ ਸਾਹਿਬ ਦਾ ਵਲੋਗ ਹੁਣ ਤਾਂ ਵਲੋਗ ਆਉਣਗੇ ਆਉਣਗੇ ਠੀਕ ਆ ਹੁਣ ਡੇਲੀ ਵਲੋਗ ਆਉਣਗੇ ਔਰ ਘੈਂਟ ਘੈਂਟ ਵਲੋਗ ਆਉਣਗੇ ਹੁਣ ਤਾਂ ਆਪਣੇ ਕੋਲ ਗੱਡੀ ਆ ਗਈ ਹੁਣ ਆਪਾਂ ਘੁੰਮਣ ਫਿਰਨ ਤੀ ਹਾਂ ਬਸ ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ ਵਲੋਗਸ ਨੂੰ ਵੀਡੀਓਜ਼ ਨੂੰ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦੇ ਰਹਿਣਾ ਬਸ ਟੱਚ ਵੁੱਡ ਵੁੱਡ ਕਿੱਥੇ ਆ ਰਹੇ ਲੱਕੜ ਕਿੱਥੇ ਆ ਖੜ੍ਹ ਜਾਓ ਇੱਕ ਮਿੰਟ ਮੈਂ ਲੱਕੜ ਟੱਚ ਕਰਕੇ ਆਇਆ ਫਿਰ ਮਿਲਦੇ ਹਾਂ ਫਿਰ ਗੱਲ ਕਰਦੇ ਹਾਂ ਟੱਚ ਵੁੱਡ ਕਰਤਾ ਇਹ ਜੀ ਆਪਾਂ ਅਤੇ ਬਸ ਹੁਣ ਤੁਸੀਂ ਇਹਨੂੰ ਵਹਿਮ ਕਹੋ ਜੋ ਮਰਜ਼ੀ ਕਹੋ ਪਰ ਮੈਨੂੰ ਫੀਲ ਹੋਇਆ ਵੀ ਮੈਨੂੰ ਆਪਣੇ ਆਪ ਦੀ ਨਜ਼ਰ ਨਾ ਲੱਗ ਜਾਏ ਤਾਂ ਮੈਂ ਟੱਚ ਵੁੱਡ ਕਰਤਾ ਅਤੇ ਆਹਾ ਇਹ ਕੀ ਹੋਵੇ ਫਸਟ ਏਡ ਕਿੱਟ ਹੈ ਇਹ ਮੈਂ ਡਿੱਗੀ 'ਚੋਂ ਕੱਢ ਕੇ ਮਤਲਬ ਡਿੱਗੀ ਦੇ ਨੀਚੇ ਜਿਹੜਾ ਉਹ ਸੀਗਾ ਸਪੇਅਰ ਟਾਇਰ ਉਹਦੇ ਵਿੱਚ ਪਈ ਸੀ ਇਹ ਮੈਂ ਕੱਢ ਕੇ ਅੱਗੇ ਰੱਖ ਲਈ ਮੈਂ ਕਿਹਾ ਲੋਡ ਪੈ ਸਕਦੀ ਹੈ ਬਾਕੀ ਮੈਨੂੰ ਲੱਗਦਾ ਮੈਂ ਕਾਪੀ ਕੂਪੀ ਹਾਲੇ ਰੱਖੀ ਨਹੀਂ ਇਸ 'ਚ ਆਰ ਸੀ ਹਾਲੇ ਮਿਲੀ ਨਹੀਂ ਆਰ ਸੀ ਉਹ ਕਹਿੰਦੇ ਮਿਲੂਗੀ ਮਹੀਨੇ ਬਾਅਦ ਆਰ ਸੀ ਆਊਗੀ ਨੰਬਰ ਉਹਨਾਂ ਨੇ ਦਿੱਤਾ ਨੰਬਰ ਕਹਿੰਦੇ ਨੰਬਰ ਉਹਨਾਂ ਨੇ ਫਿਲਹਾਲ ਪਰਚੀ ਦਿੱਤੀ ਆ ਉਹ ਕਹਿੰਦੇ ਨੰਬਰ ਪੱਕਾ ਤੁਸੀਂ ਲੈ ਜਾਇਓ ਕੱਲ੍ਹ ਜਾਂ ਪਰਸੋਂ ਠੀਕ ਕੱਲ੍ਹ ਅਸੀਂ ਅੰਮ੍ਰਿਤਸਰ ਜਾਣਾ ਤਾਂ ਕੱਲ੍ਹ ਲੈ ਕੇ ਨਹੀਂ ਆ ਸਕਦੇ ਪਰਸੋਂ ਸੰਡੇ ਹੈ ਤਾਂ ਪਰਸੋਂ ਵੀ ਨਹੀਂ ਆ ਸਕਦਾ ਉਸ ਤੋਂ ਮੰਡੇ ਹੀ ਆਊਗਾ ਹੁਣ ਤਾਂ ਅਤੇ ਬਸ ਇਹ ਵਲੋਗ ਹੁਣ ਇੱਥੇ ਤੱਕ ਹੀ ਸੀਗਾ ਮੈਂ ਸਿਰਫ ਥੈਂਕ ਯੂ ਕਰਨਾ ਸੀ ਤੁਹਾਡਾ ਤਾਂ ਮੈਂ ਉਰੇ ਗੱਡੀ ਜਾ ਕੇ ਵਲੋਗ ਬਣਾਇਆ ਬਾਕੀ ਤੁਸੀਂ ਗੱਡੀ ਦੇਖ ਸਕਦੇ ਹੋ ਹਾਲੇ ਸੀਟ ਕਵਰਸ ਨਹੀਂ ਪੋਏ ਬਾਕੀ ਸਾਰਾ ਕੁਛ ਆਪਾਂ ਸੈਸਰੀ ਲਵਾ ਲਈ ਆ ਅਤੇ ਬਸ ਹੁਣ ਮਿਲਦੇ ਹਾਂ ਤੁਹਾਨੂੰ ਕੱਲ੍ਹ ਵਾਲੇ ਵਲੋਗ 'ਚ ਲਵ ਯੂ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਜ਼ਿਆਦਾ ਸਾਰਾ ਪਿਆਰ ਅਤੇ ਹੋਪ ਸੋ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਹੋਊਗਾ ਅਤੇ ਅੱਜ ਮੈਂ ਤੁਹਾਡੇ ਨਾਲ ਜ਼ਿਆਦਾ ਗੱਲਾਂ ਨਹੀਂ ਕਰ ਸਕਿਆ ਮੈਂ ਦੁਬਾਰਾ ਰਿਪੀਟ ਕਰਕੇ ਕਿਉਂ ਕਹਿ ਰਿਹਾ ਕਿਉਂਕਿ ਸੱਚੀ ਮੈਂ ਅੱਜ ਕਰ ਨਹੀਂ ਸਕਿਆ ਔਰ ਕਿਉਂਕਿ ਇੱਕ ਤਾਂ ਫੋਰਮੈਲਿਟੀਜ਼ ਸਾਈਨ ਵਗੈਰਾ ਮੈਨੂੰ ਹੀ ਕਰਨੇ ਪੈਣੇ ਸੀ ਕਿਉਂਕਿ ਮੇਰੇ ਨਾਮ 'ਤੇ ਆ ਗੱਡੀ ਔਰ ਲੋਨ ਵੀ ਮੇਰੇ ਨਾਮ 'ਤੇ ਹੀ ਹੋਇਆ ਉਹਦੇ ਕਰਕੇ ਆ ਬਸ ਉਹਦੇ ਕਰਕੇ ਥੋੜ੍ਹਾ ਬਿਜ਼ੀ ਚੱਲ ਰਹੇ ਸੀਗੇ ਬਾਕੀ ਲੇਟ ਵੀ ਹੋ ਗਏ ਉੱਧਰੋਂ ਡਿਲੀਵਰੀਜ਼ ਅੱਜ ਕਾਫੀ ਸੀ ਗੱਡੀ ਦੀਆਂ ਕਾਫੀ ਜ਼ਿਆਦਾ ਡਿਲੀਵਰੀ ਸੀਗੀਆਂ ਤਾਂ ਲੇਟ ਹੋ ਗਏ ਬਾਕੀ ਬਸ ਮੈਨੂੰ ਹੋਰ
ਫੋਨ ਕਰ ਗਿਆ ਸੀ ਬਸ ਮੈਨੂੰ ਹੋਰ ਕੁਛ ਸੋਚ ਨਹੀਂ ਰਿਹਾ ਚਲੋ ਆਪਾਂ ਹੁਣ ਮਿਲਦੇ ਹਾਂ ਕੱਲ੍ਹ ਵਾਲੇ ਵਲੋਗ 'ਚ ਸਾਡੇ ਵੱਲੋਂ ਤੁਹਾਨੂੰ ਬਹੁਤ ਸਾਰਾ ਪਿਆਰ ਲਵ ਯੂ ਟੇਕ ਕੇਅਰ ਜੀ ਅਨੋਖੀ ਮੁੰਡਾ ਛੱਟੀ ਜਾਵੇ ਛਾਪ ਅੱਜ ਕੱਲ੍ਹ